बिस्मिल्लाहिर्रहमानिर्रहीम, अस्सलाम वालेकुम फ्रेंड्स, आप देख रहे हैं TS नॉलेज TV यूट्यूब चैनल और मैं हूं आपका होस्ट तारिक सुल्तान। फ्रेंड्स, आज हम मौजूद हैं डिस्ट्रिक्ट खानेवाल में मार असलम सयाल साहब के डेयरी फार्म पे। इस फार्म पे तकरीबन 700 के करीब जानवर हैं। यहां पे भैंसों की ब्रीडिंग के लिए 7 से 8 बुल जो हैं वो रखे गए हैं। इस फार्म की ख़ास बात यह है कि एक बुल से जब बच्चे ले लिए जाते हैं, फिर उसको इंतज़ार करवाया जाता है किसकी जोटियाँ जवान होंगी, उनका जो दूध की प्रोडक्शन है, जो दूध की पैदावार है वो देखी जाएगी, बाकी टेस्ट देखे जाएंगे। अगर जोटियां अच्छी हैं तो फिर उस बुल को दोबारा ब्रीडिंग में डाला जाता है, अदरवाइज़ उसको आउट कर दिया जाता है। तो आज की वीडियो जो है इसके 3-4 पार्ट्स हैं। इस पार्ट में आपको यहाँ पे मौजूद जितने भी बुल्स हैं वो दिखाएँगे, उनकी डिटेल लेके देंगे, उनकी जोटियाँ यहाँ पर कितना दूध कर रही हैं ये सारी बातें बताएँगे। और अगले जो नेक्स्ट पार्ट्स आने वाले हैं उसमें असलम साहब का एक डिटेल इंटरव्यू किया गया है वो आपको दिखाया जाएगा, और फार्म पे मौजूद जो भैंसें हैं उनमें से कुछ जानवर आपको दिखाए जाएंगे। तो आइए चलते हैं आज की वीडियो की तरफ और आपको डिटेल लेके देते हैं जी, ये बुल्स कौन से हैं, कहाँ से परचेज किए गए और इनका रिकॉर्ड किया है। ये बुल मैंने ख़रीदा था फैसलाबाद से। अच्छा, रियाज का मौका साहब की भैंस है जो वो नीली से लेकर गए थे। और इस बुल का जो मेल है ना, यानी बाप है जी जी, वो होंदल साहब का बुल है। होंदल साहब, होंदल साहब का थोड़ा सा तारफ बता दें। होंदल साहब की मेरी उनसे मुलाकात नहीं है, वो उन्होंने मुझे बताया था कि पहले उस वक्त DSP थे, अब वो SP साहब हैं आजकल, फारूक फैसलाबाद से, फैसलाबाद के फारूक होंदल साहब जी जी। इसको थोड़ा सा चलाएं इस साइड। तो इसके बच्चे बुच्चे आए हैं फार्म? इसके बच्चे आए हुए हैं, इस साल इसकी जोड़ियाँ डिलीवर होंगी इंशाल्लाह। अच्छा, अभी तक रिजल्ट इसने नहीं दिया? रिजल्ट इसका ना पीछे भी नहीं, अभी नहीं है, पीछे भी मेरा कोई इतनी बात नहीं है बाद में। अच्छा अच्छा, ये अभी मतलब ये है कि ये टेस्ट में लगा हुआ, अंडर टेस्ट है, अंडर ट्रायल है ये, अंडर ट्रायल है। बाकी शक्ल सूरत उस लिहाज से वो बड़ा खूबसूरत है, स्ट्रक्चर इसका बहुत अच्छा है। फ्रेंड्स, ये जो बुल आपको दिखाया जा रहा है ये बहुत ही खूबसूरत, बड़े अच्छे कद काठ का मालिक, बॉडी स्ट्रक्चर बहुत अच्छा, लेंथ इसकी बहुत अच्छी है। इसका नाम ग्रोमर है और ये बुल जो है ये इस फार्म का प्रूवन बुल है। इसके बाद जो अगला बुल आपको दिखाया जाएगा वो भी प्रूवन है। उस बुल की जो चोटियाँ हैं, फर्स्ट टाइमर भी उन्होंने बहुत अच्छा रिकॉर्ड किया है। जो एक ऑनलाइन मिल्क कंपटीशन हुआ था उसमें भी उसकी जोटी ने 23 लीटर दूध जो है वो रिकॉर्ड करवाया था, और उससे पहले वो फार्म पे 27 लीटर तक भी दूध दे चुकी है। और ये जो बुल है ये लुडन से ख़रीदा गया था और इसकी जोटियां भी फार्म पे डिलीवर कर चुकी हैं, और उनका भी पता चल चुका है कि वो क्या उनकी दूध की पैदावार कितनी है, उनका बॉडी स्ट्रक्चर कैसा है, अडल्ट साइज़ उनका कैसा है और वो किस कैटेगरी में फॉल कर रही हैं। तो आइए चलते हैं जी ऑनर के पास, असलम साहब के पास, और उनसे पूछते हैं कि ये बुल कहाँ से ख़रीदा गया था और इसकी जोटियाँ यहाँ पे फार्म पे कितना दूध कर रही हैं। अच्छा सर जी, इसका नाम ग्रूमर है जी? ग्रूमर। अच्छा, ये लुडन तो है? लुडन। थोड़ा आगे कर लो ना, थोड़ा क्लोज कर लिया जाए। और इससे बच्चों का की आ रहा है, क्योंकि इससे बच्चे आ गए? ये प्रूवन है साडा। अच्छा, प्रूवन है की? दो बुल साडे प्रूवन ने। अच्छा, की इसकी बेटियां की कर रही हैं इतने दूध की एवरेज? फर्स्ट टाइमर। हां, उन्होंने फर्स्ट टाइमर का जड़ी मैक्सिमम है ना वो 16 लीटर पे है। अच्छा, 16 लीटर है, 16 लीटर का? 16 लीटर पे है। अच्छा अच्छा, माशाल्लाह। फिर बॉडी स्ट्रक्चर अच्छा है, बॉडी बड़ी है इनकी। अच्छा अच्छा अच्छा, ज्यादा इसका क्योंकि कोली शोली इसकी कोई नहीं, लंबाई बड़ी अच्छी है, पुट्ठा शुट्ठा इसका बेहतरीन है जी जी।
ਤੇ ਕੀ ਇਸ ਦਾ ਰੁਝਾਨ ਜ਼ਿਆਦਾ ਨੀਲੀ ਲਈ? ਇਹ ਹੈ ਨੀਲੀ ਦਾ ਜ਼ਿਆਦਾ, ਬਲਕਿ ਇਹਨੂੰ ਤੇ ਪਿਓਰ ਨੀਲੀ ਦੇ ਕਹਿ ਰਹੇ ਨੇ। ਅੱਛਾ, ਪਿਓਰ ਨੀਲੀ। ਮੈਂ ਤੇ ਇਹੀ ਪਿਓਰ ਨੀਲੀ ਦਾ ਲੈ ਕੇ ਸਮੇਂ ਕੇ ਖਰੀਦ ਕੇ ਲਿਆ। ਅੱਛਾ ਅੱਛਾ, ਪਿਛਲੇ ਵਾਲਾ ਬੋਲ ਵੀ ਪਿਓਰ ਨੀਲੀ ਦਾ ਖਰੀਦ ਸਮੇਂ ਕੇ ਲੈ ਕੇ ਆਇਆ ਸੀ। ਅੱਛਾ ਅੱਛਾ, ਮਤਲਬ ਰਿਜ਼ਲਟ ਬਹੁਤ ਅੱਛਾ ਦੇ ਰਿਹਾ ਹੈ, ਸੈਟੀਸਫਾਈ ਹੋ ਇਸ ਤੇ? ਬਹੁਤ ਸੈਟੀਸਫਾਈਡ। ਅੱਛਾ ਅੱਛਾ, ਮਾਸ਼ਾਅੱਲਾ। ਤੇ ਉਮਰ ਕਿੰਨੀ ਹੈ ਇਸ ਦੀ? ਇਹ 2012 ਦਾ ਇਸ ਦੀ ਪੈਦਾਇਸ਼ ਹੈ। ਅੱਛਾ, 2012 ਦੀ ਜੀ। ਇਸ ਲਈ ਤਕਰੀਬਨ 10 ਸਾਲ ਹੈ। 10 ਸਾਲ ਦਾ ਹੋ ਗਿਆ, ਬਿਲਕੁਲ ਯੰਗ ਲੱਗ ਰਿਹਾ ਜੀ ਜੀ। ਉਹ ਨੀਲੀ ਵਿੱਚ ਇਹ ਵੀ ਜ਼ਰਾ ਖੂਬੀ ਹੁੰਦੀ ਕਿ ਉਹ ਬਹੁਤ ਅਰਸੇ ਤੱਕ ਜਵਾਨ ਹੀ ਲੱਗਦੇ ਨੇ। ਜਵਾਨ ਲੱਗਦੇ। ਅੱਛਾ, ਠੀਕ ਹੈ ਜੀ। ਸਿੰਘ ਜੀ ਵੇਖ ਲਓ, ਅੰਦਰ ਹੀ ਅੰਦਰ ਘੁੰਮ ਰਹੇ ਨੇ। ਅੱਛਾ, ਖਰਾਬ ਨਹੀਂ ਕਰ ਰਿਹਾ ਸਿੰਘ, ਜ਼ਰਾ ਫੋਕਸ ਕਰ ਲਓ, ਬਾਕੀ ਕਾਬੂ ਕਰਨਾ। ਕੋੜੀ ਤੁਸੀਂ ਵੇਖੀ ਹੈ, ਇਸ ਦਾ ਸਾਰਾ ਕੁਝ ਲੈਂਥ, ਗਰਦਨ ਦੀ ਛੱਲੀ ਅਸੀਂ ਪੂਰੀ ਹੈ, ਲੇਕਿਨ ਪਿੱਛੇ ਲੱਗ ਇਤਨਾ ਮੋਟਾ ਨਹੀਂ ਲੱਗਦਾ ਜੀ। ਨਹੀਂ, ਬੜਾ ਮੇਨਟੇਨ ਕੀਤਾ ਹੈ ਨਾ ਜੀ ਜੀ। ਇਸ ਤਰ੍ਹਾਂ ਚਲਾ ਕੇ ਨਾ ਜ਼ਰਾ ਬੰਦ ਇਹਨੂੰ, ਪਰਾਂ ਪਰਾਂ ਪਿੱਛੇ ਪਿੱਛੇ ਇਸ ਸਾਈਡ ਤੇ ਇਹਦੇ। ਸੁਮੇ ਦੇ ਬੜੇ ਆਈਡੀਅਲ ਨੇ ਜੀ। ਬੰਦ ਇਹ ਅਗਰੈਸਿਵ ਕਿਉਂ ਹੈ ਇਤਨਾ, ਸ਼ੁਰੂ ਤੋਂ ਹੈ ਜਾਂ ਬਾਅਦ ਚ ਹੋਇਆ? ਇਹ ਬਾਅਦ ਇਸ ਨੂੰ ਮਾਰਨ ਦੇ ਨਾਲ ਹੋ ਗਿਆ ਸੀ। ਅੱਛਾ, ਮੁਲਾਜ਼ਮ ਮਾਰਦੇ ਮੁਰਦੇ। ਦੋਸਤੋ, ਇਹ ਜੋ ਬੁੱਲ ਆਪਕੋ ਦਿਖਾਇਆ ਜਾ ਰਿਹਾ ਹੈ, ਇਸਕਾ ਨਾਮ ਚੇਂਜਰ ਹੈ, ਔਰ ਇਹ ਇਸ ਫਾਰਮ ਪੇ ਸਾਰੇ ਬੁੱਲ ਜੋ ਹੈ ਉਨਮੇ ਕਹਿ ਲੈਂ ਕਿ ਟੌਪ ਪੇ ਜੋ ਪਹਿਲੇ ਨੰਬਰ ਪੇ ਰਿਜ਼ਲਟਸ ਕੀ ਬੇਸ ਪੇ ਬੱਚੋਂ ਕੀ ਜੋ ਪਰਫਾਰਮੈਂਸ ਇਸਕੀ ਜੋਟੀਓ ਕੇ ਹੈ ਉਸਕੀ ਬੁਨਿਆਦ ਪੇ ਯੇ ਪਹਿਲੇ ਨੰਬਰ ਪੇ ਹੈ। ਇਸਕੀ ਜੋ ਜੋਟੀਆਂ ਹੈ ਫਸਟ ਟਾਈਮਰ ਵੀ ਬਹੁਤ ਅੱਛਾ ਦੁੱਧ ਕਰ ਰਹੀ ਹੈ, ਜੈਸੇ ਕਿ ਮੈਨੇ ਆਪਕੋ ਪਹਿਲੇ ਵੀ ਬਤਾਇਆ ਕਿ ਔਨਲਾਈਨ ਮਿਲਕ ਕੰਪਟੀਸ਼ਨ ਮੇ ਇਸਕੀ ਜੋਟੀ ਨੇ 23 ਲੀਟਰ ਦੁੱਧ ਦਿਆ ਥਾ, ਔਰ ਵੈਸੇ ਵੋ ਫਾਰਮ ਪੇ ਉਸਨੇ ਪੀਕ ਪੇ 27 ਲੀਟਰ ਵੀ ਦੁੱਧ ਦਿਆ ਹੈ ਵਿਦਆਊਟ ਬੋਸਟਨ। ਤੋ ਇਸਕੇ ਬਾਰੇ ਮੈਂ ਜ਼ਰਾ ਪੁੱਛਤੇ ਹੈ ਜੀ ਅਸਲਮ ਸਾਹਿਬ ਸੇ ਕਿ ਇਹ ਉਹਨੇ ਕਹਾਂ ਸੇ ਪਰਚੇਜ਼ ਕੀਆ, ਔਰ ਇਸਕਾ ਨਾਮ ਵੀ ਚੇਂਜਰ ਹੈ, ਔਰ ਇਹ ਕੌਨ ਸੀ ਚੇਂਜਸ ਆਪਣੇ ਆਪਕੇ ਫਾਰਮ ਪੇ ਯੇ ਲੈ ਕੇ ਆਇਆ ਹੈ? ਸਰ, ਇਸ ਦੇ ਬਾਰੇ ਥੋੜ੍ਹਾ ਰੋਸ਼ਨੀ ਪਾਓ ਕਿ ਇਹ ਤੁਸੀਂ ਕਿੱਥੋਂ ਪਰਚੇਜ਼ ਕੀਤਾ, ਔਰ ਇਸ ਦੇ ਰਿਜ਼ਲਟਸ ਤੇ ਤੁਸੀਂ ਕਿਤਨੇ ਸੈਟੀਸਫਾਈ ਹੋ? ਇਹ ਮੈਂ ਅਲਿਆਰ ਸੁਲਤਾਨਾ ਸਾਹਿਬ ਕੋਲ ਲੈ ਕੇ ਆਇਆ ਸੀ 2016 ਦੇ ਵਿੱਚ। ਅੱਛਾ, 2016 ਵਿੱਚ ਜੀ। ਤੇ ਕੀ ਇਸ ਦੀ? ਉਹ ਇਸ ਦੀ ਬਹੁਤ ਤਾਰੀਫ ਕਰਦੇ ਸੀ। ਅੱਛਾ ਜੀ ਜੀ। ਬਾਕੀ ਮੈਨੂੰ ਹਿਸਟਰੀ ਦਾ ਇਹਨਾਂ ਦਾ ਨਹੀਂ ਪਤਾ, ਇਹਦੀ ਮਦਰ ਦਾ, ਇਹਦੇ ਫਾਦਰ ਦਾ। ਅੱਛਾ, ਉਹਨਾਂ ਦਾ ਸਿਲੈਕਟਡ ਬੁੱਲ ਸੀ ਤੇ ਉਹ ਬੜੇ ਸ਼ੌਕੀਨ ਔਰ ਬੜੇ ਨਾਮਵਰ ਬਰੀਡਰ ਸਨ। ਅੱਛਾ ਅੱਛਾ, ਤੇ ਅੱਛਾ ਮੈਨੂੰ ਵੀ ਅੱਛਾ ਲੱਗ ਰਿਹਾ ਸੀ। ਤੇ ਕੀ ਇਸ ਦਾ ਆ ਰਿਹਾ ਹੈ ਬੱਚਿਆਂ ਦਾ ਰਿਕਾਰਡ? ਇਸ ਦੀ ਇਹ ਚੇਂਜਰ ਹੈ, ਇਹਨੇ ਸਾਰੀ ਚੀਜ਼ ਨੂੰ ਬਦਲਿਆ ਹੈ। ਅੱਛਾ, ਹਰ ਚੀਜ਼ ਨੂੰ ਮਤਲਬ। ਪੀਕ ਤੇ ਇਸਦੀ ਜੋਟੀ ਕਿੰਨਾ ਦੁੱਧ ਦੇ ਰਹੀ? 17 ਲੀਟਰ ਦਿੱਤਾ, ਔਰ ਦੂਸਰੇ ਟਾਈਮ ਤੇ ਉਸ ਜਾ ਕੇ ਨਾ 23 ਲੀਟਰ 900 ਗ੍ਰਾਮ। ਅੱਛਾ, 23 ਲੀਟਰ 900 ਗ੍ਰਾਮ। ਔਰ ਆਨਲਾਈਨ ਕੰਪੀਟੀਸ਼ਨ ਨਹੀਂ ਆਈ ਸੀ? ਅੱਛਾ ਅੱਛਾ, ਉਹ ਇਸ ਦੀ ਬੇਟੀ ਸੀ ਜੀ, ਇਸ ਦੀ ਬੇਟੀ ਹੈ। ਅੱਛਾ, ਦੂਸਰਾ ਇਹ ਦੱਸਿਆ ਜੀ ਉਸ ਜੋਟੀ ਦੀ ਮਾਂ ਦਾ ਕੀ ਰਿਕਾਰਡ ਸੀ ਤੁਹਾਡੇ ਕੋਲ? ਉਸ ਦੀ ਮਾਂ ਦਾ ਰਿਕਾਰਡ ਸਾਡੇ ਕੋਲ ਨਾ ਆਮ ਹਾਲਾਤ ਦੇ ਵਿੱਚ 16 ਲੀਟਰ। ਅੱਛਾ, 16 ਲੀਟਰ ਇਸ ਤਰ੍ਹਾਂ ਦਾ ਮਤਲਬ ਹੈ ਕਿ 16 ਲੀਟਰ ਇਹਨੂੰ ਇਹ 22-23 ਤੇ ਲੈ ਕੇ 22-23 ਬਹੁਤ ਉਹ ਸਾਰੇ ਜਦੋਂ ਉਦੋਂ 22-23 ਹੈ ਨਾ, ਉਸ ਤੋਂ ਪਹਿਲੇ ਸਾਡੇ ਕੋਲ ਨਾ 27 ਤੇ ਰਹੀ ਹੈ। ਅੱਛਾ, 27 ਤੇ ਰਹੀ ਜੀ ਜੀ। ਰਿਕਾਰਡ 22-23 ਸਿਰਫ ਇਸ ਵਾਸਤੇ ਕਲੇਮ ਕਰ ਰਹੇ ਕਿ ਜਿਹੜਾ ਅਸੀਂ ਰਿਕਾਰਡ ਕਰਵਾਇਆ ਮੈਂ ਉਹੀ ਕਲੇਮ ਕਰ ਰਿਹਾ। ਅੱਛਾ ਅੱਛਾ, ਲੇਕਿਨ ਉਹ 27 ਤੇ ਗਈ ਸੀ। 27 ਤੇ ਮਾਸ਼ਾਅੱਲਾ, ਫਿਰ ਤਾਂ ਚੇਂਜਰ ਹੈ, ਔਰ ਜ਼ਿਆਦਾ ਬਰੀਡ ਇਸ ਦੀ ਹੋ ਰਹੀ ਹੈ ਇੱਥੇ? ਹਾਂਜੀ, ਜ਼ਿਆਦਾ ਬਰੀਡ ਇਸ ਦੀ ਹੋ ਰਹੀ। ਪਿਛਲੇ ਸਾਲ ਦੀ ਮੈਂ ਰੋਕ ਦਿੱਤੀ ਸੀ। ਅੱਛਾ, ਹੁਣ ਇਸ ਸਾਲ ਦੁਬਾਰਾ ਸ਼ੁਰੂ ਕਰਵਾਈ। ਤਕਰੀਬਨ ਇਸ ਦੀ ਏਜ ਕਿੰਨੀ ਹੈ? ਇਹਦੀ ਏਜ ਹੀ 10-1 ਸਾਲ ਹੈ। ਅੱਛਾ, 10-1 ਸਾਲ।
ਅੱਛਾ ਅੱਛਾ ਤੇ ਤੁਸੀਂ ਬੋਲਦੇ ਦੋਵੇਂ ਤੁਹਾਡੇ ਨੇ? ਹਾਂਜੀ ਦੋਵੇਂ ਅੱਛੇ ਨੇ, ਚੇਂਜਰ ਵੀ ਔਰ ਗਰੂਮਰ ਵੀ। ਤੁਹਾਨੂੰ ਜ਼ਿਆਦਾ ਮਤਲਬ ਅਗਰ ਵੇਖਿਆ ਜਾਵੇ ਇੱਕ ਹੁੰਦਾ ਕਿ ਇਹ ਉਸ ਤੋਂ ਅੱਛਾ ਹੈ, ਮੈਂ ਇਸ ਨੂੰ ਜ਼ਿਆਦਾ ਵੇਟੇਜ ਦਿੰਦਾ। ਅੱਛਾ ਇਸਦੀ ਵਜ੍ਹਾ? ਉਸਦੀ ਵਜ੍ਹਾ ਇਹ ਹੈ ਕਿ ਇੱਕ ਤਾਂ ਇਹਦੀ ਤਬੀਅਤ ਹੈ, ਅੱਛਾ ਕੁਛ ਇਹਦੀਆਂ ਆਦਤ ਐਸੀਆਂ ਨੇ ਕਿ ਉਹਦੀ ਵਜ੍ਹਾ ਤੋਂ ਇੱਕ ਤਾਂ ਇਸ ਮੁਹੱਬਤ ਜ਼ਿਆਦਾ ਅਟ੍ਰੈਕਸ਼ਨ ਜ਼ਿਆਦਾ ਗੇਨ ਕੀਤੀ ਹੈ। ਅੱਛਾ ਦੂਸਰਾ ਇਹਦਾ ਰਿਜ਼ਲਟ ਵੀ ਅੱਛਾ ਹੈ ਉਸਦੀ ਨਿਸਬਤ ਨਾਲ, ਉਹ ਦੋਵਾਂ ਅਗਰ ਕੰਪੇਅਰ ਕਰੀਏ ਨਾ ਜੀ ਜੀ, ਇਹਦਾ ਲੀਟਰ ਜੋਟੀਆਂ ਜ਼ਿਆਦਾ ਕਰਦੇ ਹਾਂ। ਹਾਂ ਆਰਡਰ ਦੀ ਬਣਾਵਟ ਵਗੈਰਾ ਉਹ ਦੋਵਾਂ ਦੀ ਬਰਾਬਰ ਹੈ। ਇਹ ਜੋਟੀ ਕਿਸ ਦੀ? ਇਹ ਗਰੂਮਰ ਦੀ ਹੈ। ਅੱਛਾ ਇਹ ਗਰੂਮਰ ਦੀ, ਮਾਸ਼ਾਅੱਲਾ। ਇਸ ਨੂੰ ਜ਼ਰਾ ਵਾਪਸ ਹਟਾਉਣਾ, ਇਹਨੂੰ ਜ਼ਰਾ ਪਿਆਰ ਕਰਕੇ ਲਿਆ, ਪਿਆਰ ਕਰਕੇ ਲਿਆ। ਤਾਂ ਜੀ ਇਸ ਦੇ ਬਾਰੇ ਥੋੜ੍ਹਾ ਦੱਸੋ, ਇਸ ਦੀ ਕੀ ਹਿਸਟਰੀ? ਜਨਾਬ ਇਹ ਹਾਈ ਸ਼ੂਗਰ ਡੋਗਰ ਸਾਹਿਬ ਦੀ ਬਲੱਡ ਲਾਈਨ ਹੈ। ਅੱਛਾ ਅਤੇ ਜੋ ਸਾਨੂੰ ਉਸ ਵਕਤ ਦੱਸਿਆ ਗਿਆ ਸੀ ਉਹੀ ਅਸੀਂ ਦੱਸ ਦਿੰਦੇ ਹਾਂ ਜੀ ਜੀ, ਕਿ ਇਸ ਦੀ ਮਦਰ ਹੀਨੋ 2 ਹੈ ਜਿਹੜੀ ਮੇਲੇ 'ਚ ਲੱਗੀ ਸੀ। ਅੱਛਾ ਜਿਹੜੀ ਮੇਲੇ 'ਚ ਗਈ ਸੀ ਜੀ ਜੀ, ਵਾਪਸ ਆ ਗਈ ਸੀ। ਔਰ ਬਾਪ ਇਸ ਦਾ ਬਾਬਰ 2 ਹੈ। ਅੱਛਾ ਰੋਕਣਾ ਜ਼ਰਾ ਇਸ ਨੂੰ, ਰੁਕੇਗਾ। ਅੱਛਾ ਬਾਪ ਇਸ ਦਾ ਬਾਬਰ 2 ਹੈ, ਮਾਂ ਇਸ ਦੀ ਹੀਨੋ 2, ਹੀਨੋ 2 ਹੈ, ਵੱਡੀ ਹੀਨੋ ਦੀ ਬੇਟੀ, ਵੱਡੀ ਹੀਨੋ ਦੀ ਬੇਟੀ। ਹਾਂ ਇਹਨੂੰ ਜ਼ਰਾ ਮੇਰੇ ਲਈ ਸਾਈਡ 'ਤੇ ਮੋੜੋ ਨਾ। ਕਿੰਨੀ ਉਮਰ ਹੈ ਇਸ ਦੀ? ਇਸ ਇਹ 2019 ਦੀ ਪੈਦਾਇਸ਼ ਹੈ ਜਨਵਰੀ ਦੀ। ਅੱਛਾ 2019 ਦੀ। ਇਹ ਫਸਟ ਟਾਈਮਰ ਗਰੂਮਰ ਔਰ ਚੇਂਜਰ ਦੀ ਜੋੜੀਆਂ ਦੇ ਨਾਲ ਇਹ ਸਰਵਿਸ ਕਰ ਰਹੇ? ਇਹ ਸਰਵਿਸ ਕਰ ਰਹੇ। ਅੱਛਾ ਅੱਛਾ ਮਾਸ਼ਾਅੱਲਾ। ਗਰੂਮਰ ਚੇਂਜਰ ਜੀ ਜੀ, ਤੇ ਉਹ ਜਿਹੜਾ ਪੇਂਟਰ ਹੈ। ਅੱਛਾ ਪੇਂਟਰ, ਉਹਦੀਆਂ ਜੋੜੀਆਂ ਤੇ ਇਹ ਸਰਵਿਸ ਕਰ ਰਹੇ। ਅੱਛਾ ਅੱਛਾ ਕੀ ਐਕਸਪੈਕਟ ਕਰ ਰਹੇ ਹੋ ਇਸ ਦੇ ਉੱਤੇ? ਅਸੀਂ ਤਾਂ ਬਹੁਤ ਐਕਸਪੈਕਟ ਕਰ ਰਹੇ ਹਾਂ। ਅੱਛਾ ਅੱਛਾ, ਜਿਸ ਜਿਹੜੀ ਇਹਦੀ ਬਲੱਡ ਲਾਈਨ ਹੈ ਜੀ ਜੀ, ਉਸ ਬਲੱਡ ਲਾਈਨ ਨੂੰ ਯਕੀਨ ਕਰੀਏ ਤੇ ਮੈਂ ਤਾਂ ਸਮਝਾਂਗਾ ਕਿ ਬਹੁਤ ਅੱਛਾ ਰਿਜ਼ਲਟ ਇਨਸ਼ਾਅੱਲਾ, ਬਹੁਤ ਅੱਛਾ ਰਿਜ਼ਲਟ ਆਏਗਾ। ਨਹੀਂ ਬੋਨ ਸਟਰਕਚਰ ਅੱਛਾ ਹੈ, ਲੈਂਥ ਅੱਛੀ ਹੈ, ਬਾਕੀ ਇਹਦੀ ਆਪਣੀ ਸਕਿਨ ਅੱਛੀ ਹੈ, ਸਕਿਨ ਅੱਛੀ ਹੈ, ਬਾਕੀ ਵੀ ਠੀਕ ਨੇ। ਹਾਂ ਲੰਬਾਈ ਵਗੈਰਾ ਵੀ ਸਹੀ ਹੈ, ਕੱਦ ਵੀ ਠੀਕ ਹੈ। ਮੂੰਹ ਚੂਹੇ ਪੂਰਾ ਹੋ ਗਿਆ? ਨਹੀਂ ਹਾਲੇ ਹੈ, ਇੱਕ ਦੰਦ ਰਹਿ ਗਿਆ। ਅੱਛਾ ਇੱਕ ਰਹਿੰਦਾ ਹਾਲੇ ਤੱਕ, ਇਹ ਮਤਲਬ ਹੈ ਕਿ ਬੜੇਗਾ ਬੜੇਗਾ। ਹਾਂ ਥੋੜ੍ਹਾ ਕੱਦ ਵੀ ਕਰੇਗਾ, ਲੰਬਾਈ 'ਚ ਵੀ ਜਾਏਗਾ, ਚੌੜਾ ਵੀ ਹੋਏਗਾ। ਹਾਂਜੀ ਮਾਸ਼ਾਅੱਲਾ ਜੀ, ਇਹ ਤਾਂ ਪੂਰਾ 2 ਸਾਲ ਤੋਂ ਬਾਅਦ ਜਾ ਕੇ ਹੋਏਗਾ ਨਾ ਜੀ ਜੀ। ਥੋੜ੍ਹਾ ਦੱਸੋ ਇਹ ਕਿਹੜਾ ਬੁੱਲ ਹੈ? ਇਹ ਹਾਜੀ ਸ਼ੌਕਰ ਸਾਹਿਬ, ਹਾਜੀ ਸ਼ੌਕਰ ਡੋਗਰ ਸਾਹਿਬ ਦਾ ਬੁੱਲ ਹੈ ਜੀ ਜੀ। ਇਹ ਕੱਟਾ ਦਿੱਤਾ ਸੀ ਉਹਨਾਂ ਹਾਜੀ ਸਈਦ ਹੁਤਿਆਣਾ ਸਾਹਿਬ ਨੂੰ ਗਿਫਟ। ਅੱਛਾ ਇਹ ਫਿਰ ਉੱਥੇ ਰਿਹਾ ਚੌਧਰੀ ਆਸ਼ਿਕ ਗੁੱਜਰ ਕੋ ਸਾਹਿਬ ਕੋਲ ਲਾਹੌਰੋਂ ਮੈਂ ਲੈ ਕੇ ਆਇਆ ਸੀ। ਚੌਧਰੀ ਆਸ਼ਿਕ ਗੁੱਜਰ ਦਾ ਨਾਮ ਮੁਲਤਾਨੀ ਹੈ। ਅੱਛਾ ਮੁਲਤਾਨੀ ਬੋਲੇ। ਹਾਂ ਉਹਨਾਂ ਮੁਲਤਾਨੀ ਰੱਖਿਆ ਸੀ ਤੇ ਮੈਂ ਇਹਦਾ ਰਾਜਾ ਰੱਖ ਦਿੱਤਾ। ਅੱਛਾ ਰਾਜਾ ਰੱਖ ਦਿੱਤਾ। ਇਹ ਤੁਸੀਂ ਖਰੀਦਿਆ ਸੀ ਕਿਸ ਬੇਸ ਤੇ ਖਰੀਦਿਆ? ਕੋਈ ਇਸ ਦਾ ਕੋਈ ਰਿਜ਼ਲਟ ਅੱਛਾ ਸੀ? ਚੋਟੀਆਂ ਆਇਆ ਨਹੀਂ ਸੀ, ਰਿਜ਼ਲਟ ਆਇਆ ਨਹੀਂ ਸੀ। ਇਸ ਤਰ੍ਹਾਂ ਦੇ ਚੋਟੀਆਂ ਸਨ, ਉਹ ਤਾਰੀਫ ਬੜੀ ਕਰ ਰਹੇ ਸੀ ਚੋਟੀਆਂ ਦੀ। ਅੱਛਾ ਚੋਟੀਆਂ ਖੂਬਸੂਰਤ ਨੇ, ਸਿੰਘ ਬੜੇ ਅੱਛੇ ਨੇ, ਸਭ ਚੀਜ਼ਾਂ ਬਹੁਤ ਅੱਛੀਆਂ ਨੇ। ਤੇ ਇਹ ਕਿਹੜੇ ਬੋਲਦਾ ਦੱਸਣ ਪਿੱਛੇ ਆਜੀ ਸਾਹਿਬ? ਇਹਦੀ ਜਿਹੜੀ ਉਹਨਾਂ ਮੈਨੂੰ ਪੈਡੀਗਰੀ ਦੱਸੀ ਹੈ ਨਾ ਜੀ ਜੀ ਜੀ, ਇੰਦਰਾਇਨ ਦੇ ਟੋਰੋ, ਇਹਦੇ ਬਾਪ ਦਾ ਨਾਮ ਮਲੰਗ ਹੈ, ਮਾਂ ਦਾ ਨਾਮ ਭਾਗ ਹੈ। ਅੱਛਾ ਭਾਗ ਦਾ। ਇਹਦੀ ਨਾਨੀ ਦੇ ਨਾਮ ਮਸਤਾਨੀ ਹੈ, ਇਹ ਦਾਦੀ ਦੇ ਨਾਮ ਪਿਆਰੀ ਹੈ। ਅੱਛਾ ਪਿਆਰੀ, ਅੱਛਾ ਮਾਸ਼ਾਅੱਲਾ। ਅੱਛਾ ਇਸ ਦੇ ਬੱਚੇ ਕਿੰਨੇ ਕਾਰ ਹਨ, ਕੀ ਏਜ ਹੈ ਉਹਨਾਂ? ਇਹਦੇ ਬੱਚਿਆਂ ਦੀ ਏਜ ਹੈ 8-9 ਮਾਹ ਜਾਂ ਕੱਟਣੀਆਂ ਹਨ। ਪਿੱਛੇ ਇਸ ਦੇ ਬੱਚੀਆਂ ਡਿਲੀਵਰ ਨਹੀਂ ਹੋਈਆਂ? ਮੇਰਾ ਖਿਆਲ ਹੈ ਹੋ ਗਈਆਂ ਨੇ। ਅੱਛਾ ਅੱਛਾ, ਉਹਨਾਂ ਦੀ ਕੋਈ ਰਿਪੋਰਟਿੰਗ? ਕੋਈ ਰਿਪੋਰਟ ਲਈ ਨਹੀਂ ਹੈ। ਅੱਛਾ ਲਈ ਨਹੀਂ। ਮੈਂ ਪੁੱਛਿਆ ਸੀ ਕਿ ਅੱਛਾ ਬਲੱਡ ਹੈ ਔਰ ਅੱਛਾ ਪਰਫਾਰਮ ਕਰੇਗਾ। ਮੇਰੀ ਆਪਣੀ ਸਮਝ ਦੇ ਮੁਤਾਬਕ ਵੀ ਇਹਦੇ ਚੀਜ਼ਾਂ ਨਾਲ ਠੀਕ ਨੇ, ਅੱਛੀਆਂ ਨੇ। ਇਹਦਾ ਕੁੜੀ ਵੇਖ ਲਓ ਬਹੁਤ ਛੋਟੀ ਹੈ ਜੀ ਜੀ। ਇਹਦੀ ਦੁਨੀ ਵਾਲੀ ਸਾਈਡ ਜਗ੍ਹਾ ਜਿਹੜੀ ਹੈ ਆਮ ਤੌਰ ਤੇ ਜਿਹਨਾਂ ਦੀ ਦੁਨੀ ਪਿਸ਼ਾਬ ਕਰਨ ਵਾਲੀ ਜਗ੍ਹਾ ਜ਼ਿਆਦਾ ਲੰਬੀ ਹੋਏ ਨਾ, ਕੱਟੀਆਂ ਦੀ ਫਿਰ ਦੁਨੀ ਨਿਕਲ ਆਉਂਦੀ ਹੈ। ਉਹ ਚੀਜ਼ ਵੀ ਇਹਦੀ ਬੜੀ ਆਈਡੀਅਲ ਹੈ ਜੀ ਜੀ। ਵੈਸੇ ਇਹ
ਛੱਤੀ ਮੱਝ ਹਾਈ ਸਾਹਿਬ ਹਾਈ ਸ਼ੋਕਰ ਡੋਗਰ ਸਾਹਿਬ ਦੇ ਘਰੋਂ ਆਈ ਸੀ ਜੀ ਜੀ ਉਸ ਦੇ ਨਾਲ ਹੀ ਕੱਟਾ ਸੀ ਅੱਛਾ ਉਸ ਦੇ ਨਾਲ ਕੱਟਾ ਛੱਤੀ ਦੇ ਨਾਲ ਛੱਤੀ ਦੇ ਨਾਲ ਇਹਦੇ ਬਾਰੇ 'ਚ ਜਾਂ ਤਾਂ ਅਚੂਖਾਂ ਬਲੋਚ ਸੀ ਦੱਸ ਸਕਦਾ ਜਾਂ ਹਾਈ ਸਾਹਿਬ ਦੱਸ ਸਕਦਾ ਤੁਸੀਂ ਛੱਤੀ ਵੇਖ ਕੇ ਬਰੀਡਰ ਕੀਤਾ ਇਸ ਨੂੰ ਮੈਂ ਹਾਈ ਸਾਹਿਬ ਦੀ ਮੱਝ ਵੇਖ ਕੇ ਬਰੀਡਰ ਕੀਤਾ ਛੱਤੀ ਦੇ ਛੱਤੀ ਵੀ ਮੈਂ ਛੱਤੀ ਅੱਛੀ ਹੈ ਹਾਂ ਛੱਤੀ ਵੇਖ ਕੇ ਬਰੀਡਰ ਕੀਤਾ ਅੱਛਾ ਛੱਤੀ ਦੇ ਛੱਤੀ 22 ਲੀਟਰ ਦਿੱਤਾ ਆਮ ਰੂਟੀਨ ਵਿੱਚ ਨਾਰਮਲ ਖੁਰਾਕ 'ਤੇ ਸਰ ਮੈਂ ਜਿਹੜੀ ਵੀ ਅਰਜ਼ ਕਰ ਰਿਹਾ ਉਹ ਆਮ ਰੂਟੀਨ ਦੀ ਗੱਲ ਕਰ ਰਿਹਾ ਆਮ ਰੂਟੀਨ ਤੋਂ ਮੁਰਾਦ ਹੈ ਕਿ ਐਵੇਂ ਖੜੀਆਂ ਕਰਕੇ ਨਾ ਤੇ ਪਕੜ ਕੇ ਵੰਡਾ ਸਾਰਾ ਸੁੱਟ ਦਿੱਤਾ ਜਿਸ ਤਰ੍ਹਾਂ ਖਾਣਾ ਜੀ ਗਵਾਲ ਦੇ ਵਿੱਚ ਹਾਂ ਗਵਾਲ ਟਾਈਪ ਅੱਛਾ ਗਵਾਲ ਦੇ ਵਿੱਚ 22 ਲੀਟਰ ਬੜਾ ਅੱਛਾ ਦੁੱਧ ਹੈ ਇਸ ਦੀ ਕਿੰਨੀ ਉਮਰ ਹੋ ਗਈ ਇਹ ਵੀ ਉਹ ਹੈ ਮੇਰਾ ਖਿਆਲ ਹੈ ਕਿ ਕੋਈ 35 ਮਾਹ ਦਾ ਹੋਏਗਾ